ਸੱਤਾ ਦਾ ਨਸ਼ਾ ਕਿਸੇ ਦੇ ਸਿਰ ਚੜ੍ਹ ਕੇ ਕਿਵੇਂ ਬੋਲਦਾ ਹੈ, ਇਸ ਦੀ ਸਭ ਤੋਂ ਵੱਡੀ ਉਦਾਹਰਣ ਕੋਈ ਹੋਰ ਨਹੀਂ ਸਗੋਂ ਪੰਜਾਬ ਦੀ ਮੌਜੂਦਾ ਸਰਕਾਰ ਕਾਂਗਰਸ ਹੈ। ਕਿਉਂਕਿ ਪੰਜਾਬ ਵਿੱਚ ਆਏ ਦਿਨ ਅਕਾਲੀ ਦਲ ਦੇ ਸਮਰਥਕ ਕਾਂਗਰਸੀਆਂ ਦੀ ਗੁੰਡਾਗਰਦੀ ਦਾ ਸ਼ਿਕਾਰ ਹੋ ਰਹੇ ਨੇ। ਬੀਤੇ ਦਿਨੀ ਹਲਕਾ ਮਜੀਠਾ ਵਿੱਚ ਦਲਿਤ ਜਾਤੀ ਨਾਲ ਸੰਬੰਧ ਰੱਖਣ ਵਾਲੇ ਕਸ਼ਮੀਰ ਸਿੰਘ ਦੇ ਪਰਿਵਾਰ ਉੱਤੇ ਕਾਂਗਰਸੀ ਸਮਰਥਕਾਂ ਵੱਲੋਂ ਹਮਲਾ ਕੀਤਾ ਗਿਆ, ਜਿਸ ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਵੀ ਲਗਾਤਾਰ ਗਰਮਾਉਂਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਆਏ ਦਿਨ ਕਾਂਗਰਸੀ ਆਗੂਆਂ ਦੀ ਗੁੰਡਾਗਰਦੀ ਸਾਹਮਣੇ ਆ ਰਹੀ ਹੈ। ਬੀਤੇ ਦਿਨੀ ਇੱਕ ਵਾਰ ਫਿਰ ਬਦਲਾਖੋਰੀ ਦਾ ਸ਼ਿਕਾਰ ਹੋਇਆ ਦਲਿਤ ਕਸ਼ਮੀਰ ਸਿੰਘ ਅਤੇ ਉਸ ਦਾ ਪਰਿਵਾਰ, ਜਿਸ ਦੇ ਰੋਸ ਵਜੋਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ। ਕਸ਼ਮੀਰ ਸਿੰਘ ਹੂਜ਼ ਫੋਟੋਗ੍ਰਾਫ ਇਜ਼ ਦਿਸ ਫਸਟ ਫੋਟੋਗ੍ਰਾਫ। ਆ ਕਸ਼ਮੀਰ ਸਿੰਘ ਇੱਧਰ ਦੇਖ ਲਓ ਜੀ, ਆ ਕਸ਼ਮੀਰ ਸਿੰਘ ਆ ਖੜ੍ਹੇ ਆ ਜੀ ਮੇਰੇ ਮਗਰ, ਕਾਪੀ ਹੋ ਰਹੀ ਜੀ। ਇਹ ਆਪ ਹੀ ਤੁਹਾਨੂੰ ਦੱਸ ਦੇਣਗੇ ਜੀ, ਕਿਉਂਕਿ ਮੇਰੇ ਤੋਂ ਤਾਂ ਇਹ ਇਹਨਾਂ ਬਾਰੇ ਕੀ ਕਿਹਾ ਕੀ ਨਹੀਂ ਕਿਹਾ, ਇਹ ਹੀ ਵਿਲ ਓਨਲੀ ਰੀਡ ਇਟ ਆਊਟ। ਦਿਸ ਇਜ਼ ਹਿਜ਼ ਵਾਈਫ ਜਿਹਨੇ 181 'ਚ ਜਦ ਸ਼ਿਕਾਇਤ ਕੀਤੀ ਹੈ, ਅਤੇ ਫਿਰ ਉਹ ਪੁਲਿਸ ਇਨਸਟੈਡ ਆਫ ਐਕਟਿੰਗ ਬਿਕਮਸ ਐਨ ਇਨਫੋਰਮਰ ਐਂਡ ਟੈਲਸ ਦਾ ਕਾਂਗਰਸ ਪਾਰਟੀ ਚੇਅਰਮੈਨ ਕਿ ਤੁਹਾਡੀ ਸ਼ਿਕਾਇਤ ਆਈ, ਐਂਡ ਦੇ ਗੈਟ ਬੈਸਟ ਅਪ ਫਰਦਰ ਦੈਨ ਦਿਸ ਵਾਟ ਦਿਸ ਇਜ਼ ਵਾਟ ਹੈਪਨਸ। ਸੋ ਆਈ ਐਮ ਜਸਟ ਗੋਇੰਗ ਐਂਡ ਦਿਸ ਇਜ਼ ਦ ਸਨ, ਅੱਜ ਮੈਂ ਦਿਖਾਈ ਆਪਦਾ। ਆ ਇਹਨੂੰ ਚੰਗੀ ਤਰ੍ਹਾਂ ਵੱਡਿਆ ਜੀ ਘਰ ਜਾ ਕੇ ਸਾਰੇ ਪਰਿਵਾਰ ਨੂੰ। ਇੱਕ ਛੋਟਾ ਮੁੰਡਾ ਅੱਜ ਵੀ 326 ਦੇ ਛੋਟੇ ਝੂਠੇ ਕੇਸ 'ਚ ਅੰਦਰ ਹੈ, ਅਤੇ ਭਤੀਜਾ ਇੱਕ ਅੰਦਰ। ਕਾਂਗਰਸ ਦੇ ਸਾਬਕਾ ਚੇਅਰਮੈਨ ਦਾ ਪਿੰਡ ਹੋਵੇ, ਉਹ ਵੱਡਾ ਲੈਂਡਲੋਰਡ ਹੋਵੇ, ਉਹਨੂੰ ਇਸ ਗੱਲ ਦਾ ਮਾਣ ਸੀ ਕਿ ਪਿੰਡ ਤਾਂ ਮੈਂ ਜਿੱਤੂ, ਕਾਂਗਰਸ ਜਿੱਤੂ, ਅਤੇ ਜਿੱਤ ਗਿਆ ਮਜੀਠੀਆ। ਕਿਉਂਕਿ ਜਿਹੜੇ ਕੰਮ ਕਰਾਏ ਸੀ ਉੱਥੋਂ ਦੀ ਸਾਡੀ ਪੰਚਾਇਤ ਵੀ ਐਸੀ ਆ, ਸਰਪੰਚ ਕਰਮ ਸਿੰਘ ਦਲਿਤ ਸਰਪੰਚ ਹੈ, ਇਸ ਗੱਲ ਦੀ ਮਿਰਚਾਂ ਲੜ ਗਈਆਂ ਕਿ ਇੱਕ ਚੇਅਰਮੈਨ ਅੱਗੇ ਇੱਕ ਐਸੀ ਸਰਪੰਚ ਕਾਮਯਾਬ ਹੋ ਗਿਆ ਜਾਂ ਪਿੰਡ ਵਾਲੇ ਕਾਮਯਾਬ ਹੋ ਗਏ। ਪਹਿਲੋਂ ਪਿੰਡ 'ਚ ਤਾਂ ਸਾਰਿਆਂ ਨੇ ਮਤ ਕੀਤੀ। ਸਰਕਾਰ ਨੂੰ ਮੇਰੇ ਨਾਲ ਹਮਲਾ ਹੋਇਆ ਮੇਰੇ ਘਰ, ਉਸ ਤੋਂ ਉਪਰੰਤ ਮੁੰਡਾ ਮੇਰਾ ਖੇਡ ਕੇ ਆਉਂਦਾ ਪੁਰੀਆਂ ਬਲਪੁਰੀਆਂ ਤੋਂ ਜੀ, ਇਹਦਾ ਮੋਟਰਸਾਈਕਲ ਘੇਰ ਕੇ ਮੋਟਰਸਾਈਕਲ ਵੱਢ ਸੁੱਟਿਆ, ਮੁੜ ਕੇ ਇਹਨੂੰ ਰੱਸੇ ਨਾਲ ਘਰ ਬੰਨ੍ਹ ਲਿਆ ਜੀ, ਮੁੜ ਕੇ ਫਿਰ ਸਾਡੇ ਘਰ ਆ ਗਏ ਜੀ। ਉਸ ਤੋਂ 29 ਤਰੀਕ ਨੂੰ ਫਿਰ ਇਹਦਾ ਜੀ ਆਵਾਜ਼ ਮਾਰ ਕੇ ਗੁੱਟ ਵੱਢ ਸੁੱਟਿਆ ਜੀ, ਗੁੱਟ ਵੱਢ ਕੇ ਸਾਡੀ ਬਾਅਦ 'ਚ ਕੋਈ ਸੁਣਾਈ ਨਹੀਂ ਹੋਈ। ਅਸੀਂ ਥਾਣੇ ਵੀ ਗਏ, ਸਾਨੂੰ ਧੱਕੇ ਮਾਰਦੇ ਰਹੇ ਆ। ਉਸ ਤੋਂ 5-15 ਨੂੰ ਫਿਰ ਸਾਨੂੰ ਅਸੀਂ ਦੋਵੇਂ ਜੀ ਖੇਤਾਂ ਦੇ ਵਿੱਚ ਆ, ਉੱਥੋਂ ਜੀ ਮੈਨੂੰ ਫਿਰ ਫੜ ਲਿਆ। ਆਹ ਮੇਰੀ ਬੇਇੱਜ਼ਤੀ ਹੋਈ ਆ ਜੀ, ਮੇਰੀ ਕੋਈ ਸੁਣਾਈ ਨਹੀਂ ਹੋਈ। ਬਸ ਇੱਥੇ ਨਹੀਂ, ਗੁੰਡਾਗਰਦੀ ਦਾ ਨੰਗਾ ਨਾਚ ਦਿਖਾਉਣ ਤੋਂ ਬਾਅਦ ਕਾਂਗਰਸੀ ਸਮਰਥਕ ਨੇ ਆਪਣੇ ਫੇਸਬੁੱਕ ਅਕਾਊਂਟ ਉੱਤੇ ਆਪਣੀ ਗੁੰਡਾਗਰਦੀ ਦਾ ਖੁੱਲ੍ਹਮ ਖੁੱਲ੍ਹਾ ਐਲਾਨ ਕੀਤਾ। ਇਹ ਲਿਖਿਆ ਜੀ, ਮੈਂ ਜੱਟ ਦੇ ਪੁੱਤਰ ਨੇ ਚੂੜਾ ਕੁੱਤੇ ਨੂੰ ਫੜਿਆ, ਇਹ ਅਕਾਲੀ ਦਲ ਮਜੀਠੀਏ ਦਾ ਕੁੱਤਾ ਸੀ, ਮੈਂ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਹਾਂ, ਮੇਰਾ ਨਾਮ ਰਿੰਕੂ ਹੈ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਪਿੰਡ ਬੱਗਾ ਹਲਕਾ ਮਜੀਠਾ। ਦਲਿਤ ਕਸ਼ਮੀਰ ਸਿੰਘ ਉੱਤੇ ਹੋਏ ਹਮਲੇ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਨੇ ਵੀ DGP ਤੋਂ ਟਾਸਕ ਫੋਰਸ ਬਣਾ ਕੇ ਦੋਸ਼ੀਆਂ ਖਿਲਾਫ਼ ਕਾਰਵਾਈ ਦੀ ਮੰਗ ਕੀਤੀ ਹੈ। ਇਹ ਮਜੀਠਾ ਦੇ ਵਿੱਚੋਂ ਕਸ਼ਮੀਰ ਸਿੰਘ ਵਾਲਾ ਕੇਸ ਆ, ਉਹ ਲੱਗ ਰਿਹਾ ਕਿ ਹੁਣ ਅਜੇ ਵੀ ਇਹ ਕੰਮ ਰੁਕਿਆ ਨਹੀਂ, ਇਹ ਹੋ ਰਿਹਾ। ਅੱਜ ਅਸੀਂ ਡਾਇਰੈਕਟਰ ਜਨਰਲ ਪੁਲਿਸ ਨੂੰ ਮਿਲੇ ਔਰ ਉਹਨਾਂ ਨੂੰ ਇਹ ਮੈਮੋਰੈਂਡਮ ਦਿੱਤਾ ਕਿ ਇਹ ਦਲਿਤਾਂ ਦੇ ਕੇਸ ਜੋ ਪਿਛਲੇ 10 ਸਾਲ 'ਚ ਸਾਰੇ ਹੋਏ ਆ, ਉਹਨਾਂ ਨੂੰ ਲੈ ਕੇ ਇੱਕ ਸਪੈਸ਼ਲ ਟਾਸਕ ਫੋਰਸ ਬਣਾਈ ਜਾਵੇ। ਇਹ ਇੱਕ ਐਸਾ ਸੈਕਸ਼ਨ ਹੈ ਜਿਹਦੇ ਖਿਲਾਫ਼ ਤਸ਼ੱਦਦ ਇਹ ਕਰਦੇ ਆ, ਔਰ ਜ਼ਿਆਦਾਤਰ ਇਹ ਤਸ਼ੱਦਦ ਹੁੰਦਾ ਪੋਲੀਟੀਕਲ ਲੀਡਰਸ਼ਿਪ ਦੀ ਬੈਕਿੰਗ ਦੇ ਨਾਲ। ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜੇ ਗੈਂਗਸਟਰ ਨੇ, ਜੋ ਹਾਲਤ ਇੱਥੋਂ ਦੀ ਪੰਜਾਬ ਦੀ ਹਾਲਤ ਖਰਾਬ ਹੋਈ ਜਾ ਰਹੀ ਆ, ਵੀ ਇਹਦੇ 'ਤੇ ਖਾਸ ਧਿਆਨ ਦਿੱਤਾ ਜਾਵੇ। ਹੁਣ ਇਸ ਮਾਮਲੇ ਨੂੰ ਲੈ ਕੇ ਜਿੱਥੇ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਕਾਂਗਰਸ ਉੱਤੇ ਨਿਸ਼ਾਨੇ ਸਾਧ ਰਹੀ ਹੈ, ਤਾਂ ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਸ ਘਟਨਾ ਨੂੰ ਸਿੱਧੇ ਤੌਰ ਉੱਤੇ ਅਕਾਲੀ ਦਲ ਦੇ ਰਾਜ ਵਿੱਚ ਹੋਈਆਂ ਘਟਨਾਵਾਂ ਦੀ ਦੇਣ ਦੱਸਿਆ। ਜਾਂ ਕਈ ਵੀ ਕਿਸੇ ਕਿਸਮ ਕਾ ਅਗਰ ਕੋਈ ਗਲਤ ਕੇਸ ਹੈ ਕਿਸੇ ਕੇ ਉੱਪਰ ਧੱਕੇ ਕੀ ਬਾਤ ਹੈ, ਤੋ ਕਮਿਸ਼ਨ ਫੋਰਮ ਕੀਆ ਗਿਆ ਹੈ, ਵੋ ਜਾ ਕੇ ਵੀ ਆਪਣੀ ਬਾਤ ਰੱਖ ਸਕਤੇ ਹੈ। ਪਰ ਜੋ ਲੋਕ ਆਜ ਧੱਕੇਸ਼ਾਹੀ ਕੀ ਬਾਤ ਕਰ ਰਹੇ ਹੈ, ਇਸ 10 ਸਾਲ ਕਾ ਜੋ ਅਕਾਲੀ ਰਾਜ ਥਾ, ਅਕਾਲੀ BJP ਰਾਜ, ਇਸ ਕੋ ਪੰਜਾਬ ਕੇ ਲੋਕ ਜੰਗਲ ਰਾਜ ਕਾ ਨਾਮ ਦੇਤੇ ਰਹੇ ਹੈ। ਔਰ ਆਜ ਜੋ ਧੱਕੇ ਕੇ ਅੰਦਰ ਬਾਗੀਸ਼ਾਹੀ, ਜਿਸ ਕਿਸਮ ਕੇ ਅਗਰ ਕੋਈ ਅਧਿਕਾਰੀ ਵੀ ਇਨਵੋਲਵ ਹੈ, ਤੋ ਆਜ ਵੀ ਮੈਂ ਸਮਝਤਾ ਹੂੰ ਉਨਕੀ ਸੋਚ ਉਸੀ ਸਮੇਂ ਕੀ ਹੈ, ਔਰ ਏਕ ਏਕ ਕਰਕੇ ਸਾਰੀ ਕੀ ਸਾਰੀ ਜੋ ਵਿਵਸਥਾ ਹੈ ਉਸਕੋ ਸੁਧਾਰਾ ਜਾਏਗਾ। ਜਿਸ ਦਿਨ ਦੀ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੀ ਹੈ, ਉਸੇ ਦਿਨ ਤੋਂ ਬਦਲਾਖੋਰੀ ਦੀ ਸਿਆਸਤ ਲਗਾਤਾਰ ਵੱਧਦੀ ਜਾ ਰਹੀ ਹੈ। ਪਰ ਹੁਣ ਇਸ ਮਾਮਲੇ ਉੱਤੇ ਕੈਪਟਨ ਅਮਰਿੰਦਰ ਸਿੰਘ ਕੀ ਕਾਰਵਾਈ ਕਰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਬਿਊਰੋ ਰਿਪੋਰਟ, ਗਲੋਬਲ ਪੰਜਾਬ TV।